ਨਿੱਕੇ ਮੂਸੇ ਵਾਲੇ ਨੂੰ ਆਸ਼ੀਰਵਾਦ ਦੇਣ ਪਹੁੰਚੇ ਨੇ ਗੁਰਦਾਸ ਮਾਨ। ਬਠਿੰਡਾ ਦੇ ਜਿੰਦਲ ਹਸਪਤਾਲ ਦੇ ਵਿੱਚ ਮੂਸੇ ਵਾਲੇ ਦੇ ਮਾਤਾ ਪਿਤਾ ਅਤੇ ਨਵ ਜਨਮੇ ਬੱਚੇ ਨੂੰ ਮਿਲਣ ਪਹੁੰਚੇ ਨੇ ਗੁਰਦਾਸ ਮਾਨ, ਆਪਣਾ ਆਸ਼ੀਰਵਾਦ ਦੇਣ ਪਹੁੰਚੇ ਨੇ ਨਿੱਕੇ ਸ਼ੁਭ ਨੂੰ। ਤਾਂ ਦੱਸ ਦਈਏ, ਸਿੱਧੂ ਮੂਸੇ ਵਾਲੇ ਦੇ ਘਰ ਮੁੜ ਤੋਂ ਕਲਕਾਰੀਆਂ ਗੂੰਜੀਆਂ ਨੇ, ਬੱਚੇ ਨੇ ਜਨਮ ਲਿਆ ਏ। ਮੁੜ ਤੋਂ ਚਰਨ ਕੌਰ ਮਾਂ ਅਤੇ ਬਲਕੌਰ ਸਿੰਘ ਪਿਤਾ ਬਣੇ ਨੇ। ਚਰਨ ਕੌਰ ਨੇ ਬੇਟੇ ਨੂੰ ਜਨਮ ਦਿੱਤਾ ਹੈ ਤਾਂ ਬਠਿੰਡਾ ਦੇ ਜਿੰਦਲ ਹਸਪਤਾਲ ਦੇ ਵਿੱਚ ਜਨਮ ਹੋਇਆ ਬੱਚੇ ਦਾ, ਜਿਸ ਤੋਂ ਬਾਅਦ ਲਗਾਤਾਰ ਪੂਰੇ ਇੰਟਰਨੈਟ 'ਤੇ ਸਿੱਧੂ ਮੂਸੇ ਵਾਲਾ ਟ੍ਰੈਂਡ ਕਰ ਰਿਹਾ ਹੈ। ਮੁੜ ਤੋਂ ਲੋਕ ਥਾਪੀਆਂ ਮਾਰ ਮਾਰ ਕੇ ਵੀਡੀਓ ਪਾ ਰਹੇ ਨੇ, ਇਹ ਲਿਖ ਰਹੇ ਨੇ ਕਿ ਕਿੰਗ ਇਜ਼ ਬੈਕ। ਤਾਂ ਬਲਕੌਰ ਸਿੰਘ ਨੇ ਬੇਟੇ ਦੀ ਫੋਟੋ ਸ਼ੇਅਰ ਕੀਤੀ ਸੀ ਅਤੇ ਇਹ ਜਾਣਕਾਰੀ ਲੋਕਾਂ ਦੇ ਨਾਲ ਸਾਂਝੀ ਕੀਤੀ, ਜਿਸ ਤੋਂ ਬਾਅਦ ਪੂਰੀ ਇੰਡਸਟਰੀ, ਪੰਜਾਬੀ ਇੰਡਸਟਰੀ ਕਹਿ ਲਓ, ਬਾਲੀਵੁੱਡ ਕਹਿ ਲਓ, ਹਰ ਥਾਂ ਤੋਂ ਬਲਕੌਰ ਸਿੰਘ ਅਤੇ ਮਾਤਾ ਚਰਨ ਕੌਰ ਨੂੰ ਵਧਾਈਆਂ ਆ ਰਹੀਆਂ ਨੇ, ਮੈਸੇਜ ਆ ਰਹੇ ਨੇ, ਵੀਡੀਓ ਪਾ ਰਹੇ ਨੇ, ਲੋਕ ਫੋਨ ਕਰਕੇ ਵਧਾਈਆਂ ਦੇ ਰਹੇ ਨੇ। ਤਾਂ ਮੂਸੇ ਪਿੰਡ ਦੀ ਹਵੇਲੀ ਦੇ ਵਿੱਚ ਵੀ ਰੌਣਕਾਂ ਲੱਗੀਆਂ ਨੇ, ਡੀਜੇ ਲੱਗੇ ਹੋਏ ਨੇ, ਲਗਾਤਾਰ ਲੋਕ ਸਿੱਧੂ, ਨਿੱਕੇ ਸਿੱਧੂ ਦੇ ਆਉਣ 'ਤੇ ਖੁਸ਼ ਨੇ, ਭੰਗੜੇ ਪਾ ਰਹੇ ਨੇ, ਬੋਲੀਆਂ ਪੈ ਰਹੀਆਂ ਨੇ। ਤਾਂ ਇਸੇ ਦੇ ਤਹਿਤ ਜਿਹੜੇ ਗੁਰਦਾਸ ਮਾਨ ਨੇ, ਪੰਜਾਬੀ ਸਿੰਗਰ ਲੈਜੈਂਡ ਕਹਿ ਦਿੰਦੇ ਹਾਂ, ਉਹ ਬਠਿੰਡਾ ਦੇ ਜਿੰਦਲ ਹਸਪਤਾਲ ਪਹੁੰਚੇ ਨੇ, ਜਿੱਥੇ ਨਿੱਕੇ ਸ਼ੁਭ ਨੇ ਜਨਮ ਲਿਆ ਅਤੇ ਮਾਤਾ ਚਰਨ ਕੌਰ ਦਾ ਵੀ ਹਾਲ ਚਾਲ ਉਹਨਾਂ ਦੇ ਵੱਲੋਂ ਲਿਆ ਗਿਆ, ਕਿਉਂਕਿ ਉਹ ਕਮਜ਼ੋਰੀ ਆ ਗਈ ਹੈ ਮਾਤਾ ਚਰਨ ਕੌਰ ਦੇ ਵਿੱਚ, ਕਿਉਂਕਿ ਇੰਨੀ ਵੱਧ ਉਮਰ ਦੇ ਵਿੱਚ ਬੱਚੇ ਨੂੰ ਜਨਮ ਦੇਣਾ ਮੌਤ ਦੇ ਨਾਲ ਖੇਡਣ ਦੇ ਬਰਾਬਰ ਹੈ। ਤਾਂ ਦੱਸ ਦਈਏ ਕਿ ਵਾਹਿਗੁਰੂ ਦੀਆਂ ਬਖਸ਼ਿਸ਼ਾਂ ਸਦਕਾ ਪਰਿਵਾਰ ਪੂਰਾ ਤੰਦਰੁਸਤ ਹੈ, ਸਾਰੇ ਸ਼ੁਭ ਚਿੰਤਕਾਂ ਅਤੇ ਅਥਾਹ ਪਿਆਰ ਦੇ ਲਈ ਸ਼ੁਕਰਗੁਜ਼ਾਰ। ਬਲਕੌਰ ਸਿੰਘ ਦੇ ਵੱਲੋਂ ਪਹਿਲਾਂ ਵੀ ਵੀਡੀਓ ਪਾ ਕੇ ਕੀਤਾ ਗਿਆ ਅਤੇ ਹੁਣ ਲਗਾਤਾਰ ਵੱਖ ਵੱਖ ਕਿੱਤਿਆਂ ਤੋਂ ਲੋਕ ਸਿੱਧੂ ਮੂਸੇਵਾਲੇ ਦੇ ਪਿਤਾ ਨੂੰ ਵਧਾਈਆਂ ਦੇ ਰਹੇ ਨੇ। ਮਾਤਾ ਪਿਤਾ ਦੁਬਾਰਾ ਤੋਂ ਪੇਰੈਂਟਸ ਬਣੇ ਨੇ, ਬੱਚੇ ਨੇ ਜਨਮ ਲਿਆ ਏ, ਨਿੱਕੇ ਸ਼ੁਭ ਨੇ ਜਨਮ ਲਿਆ ਏ, ਜਿਸ ਤੋਂ ਬਾਅਦ ਪੂਰੀ ਇੰਡਸਟਰੀ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਮੂਸੇਵਾਲੇ ਦੇ ਮਾਤਾ ਪਿਤਾ ਨੂੰ, ਜਿਸ ਤੋਂ ਬਾਅਦ ਗੁਰਦਾਸ ਮਾਨ ਮਿਲਣ ਪਹੁੰਚੇ ਨੇ ਜਿੰਦਲ ਹਸਪਤਾਲ ਦੇ ਵਿੱਚ। ਬਠਿੰਡਾ ਦੇ ਜਿੰਦਲ ਹਸਪਤਾਲ ਤੋਂ ਇਹ ਸਿੱਧੀਆਂ ਤਸਵੀਰਾਂ।